खैर पिंडां दे विच जत्थे बने, शहीदी जत्थे नाम रख्या गया। हुण सब तो वड्डी ये गल सी कि इस गल नूं गुप्त किन्ना रख्या जावे। सारे जत्थियां नूं एक कोड दिता गया, क्योंकि उस समय जेकर एक दम किसी नूं बुलाउणा है तां इक्को ही सिस्टम सी, तार भेजी जांदी सी टैलीग्राम। तो टैलीग्राम के यह लिखा नहीं सी जा सकता कि इन्नी तरीक नूं असीं ननकाणा साहब का कब्जा लेना। एक कोड वर्ड बनाया गया, सारे जत्थियां नूं कहा गया कि तुहाडे पिंड च टैलीग्राम आवेगी। जे टैलीग्राम के उपर लिखा हो कंबल लभ गए ने, इहदा मतलब तुसीं जत्थे लैके आ जाणा है 19 तरीक 19 फरवरी। जे टैलीग्राम आवे कंबल नहीं लभे, फिर इहदा मतलब प्रोग्राम कैंसल कर दिता गया। 12 तरीक के करीब यह टैलीग्राम जिहड़ियां सी पहुँचनियाँ शुरू हो गईयां। कंबल लभ गए ने, भाव के ये जिहड़ा फरवरी का दिन सी ये मिथ लिया गया। ये दिन इस करके मिथ्या गया क्योंकि 21-22 फरवरी अखिल भारती सनातन कानफ्रेंस सी, ते उत्थे महंत ने हिस्सा लैण वास्ते जाना सी। सिख लीडरशिप ने सोचा कि महंत उत्थे हिस्सा लैण गया होवेगा, जिहदी प्रधानगी करतार सिंह बेदी ने करनी सी, खेम सिंह बेदी के भतीजे ने, ते उहदे विच सैकटरी जिहड़ा सीगा उह काबल सिंह नामधारी आया होया सी। सो उन्होंने उत्थे जाना सी, ते सिखां ने सोचा महंत नहीं होवेगा ते शांतमई ढंग दे नाल प्रबंध नूं लिया जा सकदा है। महंत लाहौर वाली गड्डी दे विच बैठा, ते जदों गड्डी दे विच बैठा ते उसनूं इक जीवनी नां दी औरत जिहड़ी इत्थे सेवा दा काम करदी सी, उसने जाके दस्सिया कि तू ते उधर तुर पिया है, ते उधर अकाली दल जिहड़े अकाली ने उत्थे इकट्ठे होण रहे ने। ये वापस आ गया, ये उस कानफ्रेंस दे विच नहीं गया। आ के इसने सारे को बदमाश, और उन्हां बदमाशां दे च ननकाणा पिंड दे भट्टियां ने भी इहदा साथ दित्ता। उहदा कारण सी कि जिहड़ी 752 मरबे जमीन उन्हां परिवारां दे कोल वगदी सी, उहदे च बहुत वड्डी करप्शन हुंदी सी, जिहदा हिस्सा महंत नूं वी आउंदा सी ते जिहड़े मुजाहरे सी उहनां नूं वी जांदा सी, उहदे करके उहनां ने वी उहदा साथ दित्ता। खैर इह जत्थे जिहड़े सारे तुर पए, ते मास्टर तारा सिंह हुणी आ रहे सी चूड़काने तों। जदों इहनां नूं रस्ते च पता लगा कि सरदार करतार सिंह झब्बर हुणी, सरदार लक्ष्मण सिंह धारोवाली हुणी ये जत्थे लैके तुर पए ने, तो उन्होंने कहा जत्थियां नूं रोकिया जाए। रोकण दे वास्ते 4 सिखां दी ड्यूटी लाई गई, जिहड़े वक्-वक् जत्थियां दे कोल गए। जदों सरदार करतार सिंह झब्बर दे कोल पहुँचे ना, तो सरदार करतार सिंह झब्बर ने कहा कि पंथ का हुक्म है, मैं रुक जाना, पर एक गल का ख्याल करो, जदों लक्ष्मण सिंह धारोवाली गुरु साहब का फरमान लैके तुरे सी ना, तो हुक्मनामा आया सी तन मन काट काट सब अर्पी विच अग्नि आप जलाई, कहिंदा मैनू नहीं लगता लक्ष्मण सिंह हुणी रुकणगे। उही गल हुई, सरदार करतार सिंह झब्बर तां रुक गए, सरदार लक्ष्मण सिंह उत्थे पहुँच गए। सवेरे अमृत वेले ये सिखां दा जत्था गया। इस जत्थे दे विच 3 बीबियां सी, जिहड़े बीबी जी इस पिंड दे विच आ के रहे। बीबी इंदर कौर जी सरदार लक्ष्मण सिंह धारोवाली दी धर्म पत्नी, बेशक उन्हां दे अगे औलाद नहीं सी। वीर जी उन्हां दे नाल गल होई सी कि उस बीबी दे जीवन दे बारे, क्योंकि जिन्ने भी मोर्चे ते शहीदी जत्थे बने उन्हां दा बहुत अहम रोल रहा है। और मेरे ख्याल दे नाल जदों असीं सिख इतिहास दे विच बीबियां दी गल करदे हां तां बहुत घट सिख प्रचारकां नूं जां सिख फिलासफरां नूं इस गल दा पता है कि बीबी इंदर कौर जी इन्हां दी किन्नी वड्डी भूमिका सी। सो इहदे उप्पर भी एक वक्री खोज की लोड़ है। ये 3 बीबियां ने, बीबी हरनाम कौर जी, बीबी इंदर कौर जी, ये जिहड़ियां बीबियां ने इन्हां नूं उत्थों वापस मोड़ दिता गया। एक बच्चा है उसनों कहा गया कि वापस मोड़िया जाए। वैसे 2 बच्चों का जिक्र आता है, 12 साल का एक बच्चा बच गया सी, जिसका जिक्र सरदार गुरबख्श सिंह झबाल ने अपनी किताब शहीदी खुमारियां च कीता। एक बच्चा शहीद होया सी 8 साल का, दरबारा सिंह। 2 बच्चे सी, जदों 2 बच्चों नूं मोड़न की गल की गई तो इन्हों दोवां बच्चों ने मुड़न तो इनकार कर दिता। जिहड़ा दरबारा सिंह शहीद होया, मैं इहदा थोड़े जिहे पिछोकड़ जावां, मैनूं वक्त दस दिओ जी। हाँ जी ठीक है जी, 5-7 मिनट की समाप्ति करदा। महाराजा रणजीत सिंह दे बेटे खड़क सिंह दे पुत्र नौनिहाल सिंह दा एक फौजी रसाला सी, जिसका गुरु हर राय साहब दे उपर नाम सी। इतिहासकार, सिख इतिहासकार नहीं बल्कि अंग्रेज इतिहासकार फॉरेस्टर वर्गे, गॉर्डन वर्गे, एक गल लिखते हैं कि जे किते कंवर नौनिहाल सिंह दी मौत बेवक्त ना होंदी तो शायद सिख राज दा नक्शा कुछ होर होंदा। बहुत ही रोशन दिमाग नौजवान सी, 13 साल की उम्र के इसने एक तोप तैयार की सी सूरजमुखी,
जिस दे च डबल एक्शन गोला चलता सी कि जिथे लगता सी उत्थे जाके भी फटता सी और उस तोप की बैरल जल्दी नहीं सी बदलनी पैंदी। इस तों पहला इह तोपां सरदार लहणा सिंह मजीठिया तैयार करिया करदे सी। सो बड़ा होनहार नौजवान सी, इहदी फौज दे विच एक बड़े बहादुर जरनैल सी सरदार काबल सिंह। काबल सिंह दा बेटा सरदार जीवन सिंह सी ते जीवन सिंह दी धर्म पत्नी दा नाम हरनाम कौर सी, जरग दे रहण वाले सी ते इन्हां दे घर एक पुत्र ने जन्म लिया नाम केर सिंह रखिया। केर सिंह फौज दे विच भर्ती हो गया, अथलीट सी, बहुत जल्दी ही ये हौलदारी दे उपर पहुँच गया ते इस नूं उस वेले मिस्टर रिचर्ड जिहड़ा इसका जरनैल सी इहदा उन्हें अपने नाल रखना शुरू कर दिता, जिहड़ा कमांडिंग ऑफिसर सी, सीओ सी। उसने इस निजी अंग रक्षक के तौर पर नाल रखना। और जिहड़ी मैं घटना सांझी कर लगा ये अंग्रेजी अखबारों के तकरीबन 1917 के छपी सी। रिचर्ड केर सिंह कहिंदा कहिंदा चल शेर के शिकार से चलीए, शौक हुंदा सी उदों अंग्रेज अफसर नूं शेर के शिकार के वास्ते जंगल के चले गए। शिकार करन दे वास्ते रुख के उपर मचान बना रहा सी रिचर्ड का नौकर। रिचर्ड मचान के उपर चढ़ गया, केर सिंह जे थले है उहदे कोल राइफल है, इनफील्ड राइफल, और इहदे कोल हाथ दे विच बरश है। उधरों शेर की आवाज़ सुन गई ते रिचर्ड दे शब्द नूं हिंदी दे विच सी, अंग्रेज थोड़ी टुटी बुटी हिंदी बोल लिया करदे सी। कहिंदा केर सिंह उपर आ जा, शेर आ गया। ते केर सिंह ने जवाब पता की दिता सी, मेरी लाइब्रेरी दी विच उस अखबार की कटिंग पई हुई है, फोटो भी पई हुई। केर सिंह ने जवाब दिता सी, कहिंदा मिस्टर रिचर्ड मेरी माँ ने मेरा नाँ रखिया केर सिंह, ते संस्कृत दे विच केर दा मतलब भी शेर हुंदा है ते सिंह दा मतलब भी शेर हुंदा है। अगो एक शेर आ रहा है ते दो शेर अगे खलोते हुण ते एक शेर नूं वेख के भज जाण, ये तां माँ दे दुध नूं लाज लाउण वाली गल है ना, तुसीं चढ़ो उपर मुकाबला मैं करूँगा। सरदार केर सिंह ने उस शेर का मुकाबला बरशे दे नाल कीता, शेर मारिया। इहदे बारे आर्टिकल जिहड़ा सी ਉਹ ਮਿਸਟਰ ਰਿਚਰਡ ਨੇ ਉਦੋਂ ਅੰਗਰੇਜ਼ੀ ਅਖਬਾਰ ਦੇ ਵਿੱਚ ਲਿਖਿਆ ਕਿ ਸਿੱਖ ਇੰਨੇ ਬਹਾਦਰ ਨੇ। ਕਹਿੰਦਾ ਮੈਂ ਸੁਣਿਆ ਸੀ ਛੇਵੇਂ ਗੁਰੂ ਨੇ ਸ਼ੇਰ ਦਾ ਸ਼ਿਕਾਰ ਕੀਤਾ ਪਰ ਸੁਣਿਆ ਸੀ, ਦਸਵੇਂ ਗੁਰੂ ਨੇ ਤਿੰਨ ਵਾਰੀ ਸ਼ਿਕਾਰ ਕੀਤਾ ਮੈਂ ਸੁਣਿਆ ਸੀ, ਹਰੀ ਸਿੰਘ ਨਲੂਏ ਦਾ ਸ਼ਿਕਾਰ ਕੀਤਾ ਸ਼ੇਰ ਦਾ, ਕਹਿੰਦਾ ਮੈਂ ਮਿਸਟਰ ਹਿਊਗਲ ਨੂੰ ਪੜ੍ਹਿਆ ਸੀ ਪਰ ਆਪਣੇ ਸਾਹਮਣੇ ਵੇਖ ਕੇ ਪਤਾ ਲੱਗਾ ਕਿ ਸੱਚਮੁੱਚ ਜੇ ਸਿੱਖ ਦੇ ਵਿੱਚ ਇੰਨੀ ਸਮਰੱਥਾ ਹੈ ਤਾਂ ਇਹਨਾਂ ਦਾ ਗੁਰੂ ਕੈਸਾ ਹੋਵੇਗਾ। ਇਹਦੇ ਘਰ ਬੜਾ ਚਿਰ ਕੇਰ ਸਿੰਘ ਦੇ ਘਰ ਕੋਈ ਪੁੱਤਰ ਨਾ ਹੋਇਆ। ਗੁਰੂ ਦਰਬਾਰ ਦੇ ਵਿੱਚ ਜਾ ਕੇ ਅਰਦਾਸ ਕੀਤੀ, ਗੁਰੂ ਘਰ ਦੇ ਵਿੱਚੋਂ ਪੁੱਤਰ ਦੇ ਦਾਤ ਦੀ ਪ੍ਰਾਪਤੀ ਹੋਈ, ਦਰਬਾਰ ਦੇ ਵਿੱਚੋਂ ਪੁੱਤਰ ਦਾ ਨਾਮ ਮਿਲਣ ਕਰਕੇ ਨਾਮ ਦਰਬਾਰਾ ਸਿੰਘ ਰੱਖਿਆ। ਜਨਮ ਲੈਂਦਿਆਂ ਮਾਤਾ ਦੀ ਮੌਤ ਹੋ ਗਈ ਅਤੇ ਉਸਦੀ ਪਾਲਣਾ ਦਾਦੀ ਹਰਨਾਮ ਕੌਰ ਨੇ ਕੀਤੀ। ਜਦੋਂ ਜਰਗ ਤੋਂ ਜਥਾ ਚੱਲਣ ਲੱਗਾ ਅਤੇ ਉਸ ਵੇਲੇ ਇਹ ਜਿਹੜਾ ਬੱਚਾ ਆਪਣੀ ਦਾਦੀ ਮਾਂ ਦੇ ਕੋਲੋਂ ਸ਼ਹਾਦਤਾਂ ਦੀਆਂ ਕਹਾਣੀਆਂ ਸੁਣਿਆ ਕਰਦਾ ਸੀ। ਇੱਕ ਦਿਨ ਕਹਾਣੀਆਂ ਸੁਣਦਿਆਂ ਕਹਿੰਦਾ ਦਾਦੀ ਮਾਂ ਸ਼ਹੀਦ ਕੌਣ ਹੁੰਦੇ ਨੇ? ਕਹਿੰਦੀ ਪੁੱਤ ਸਾਹਿਬਜ਼ਾਦੇ ਸ਼ਹੀਦ ਸੀ। ਸ਼ਹੀਦ ਉਹ ਹੁੰਦੇ ਨੇ ਜਿਨ੍ਹਾਂ ਦੇ ਉੱਪਰ ਗੁਰੂ ਕਿਰਪਾ ਕਰ ਦੇਵੇ ਅਤੇ ਉਹਨਾਂ ਨੂੰ ਸ਼ਹੀਦੀ ਦਾ ਇੰਨਾ ਵੱਡਾ ਮਰਾਤਬਾ ਬਖਸ਼ਿਸ਼ ਕਰ ਦੇਵੇ। ਕਹਿੰਦਾ ਦਾਦੀ ਮਾਂ ਮੈਂ ਵੀ ਸ਼ਹੀਦ ਹੋਣਾ, ਜੇ ਕਿਤੇ ਅੱਜ ਵਰਗੀ ਦਾਦੀ ਹੁੰਦੀ ਨਾ ਅਤੇ ਮੂੰਹ 'ਤੇ ਹੱਥ ਰੱਖ ਦੇਣਾ ਪੁੱਤ ਕਿਵੇਂ ਦੀਆਂ ਗੱਲਾਂ ਕਰਦਾ। ਅਤੇ ਹਰਨਾਮ ਕੌਰ ਪਤਾ ਕੀ ਕਹਿੰਦੀ ਹੈ? ਪੁੱਤ ਮੈਂ ਵੀ ਗੁਰੂ ਘਰ ਅਰਦਾਸ ਕਰੂੰਗੀ ਅਤੇ ਤੂੰ ਵੀ ਗੁਰੂ ਘਰ ਅਰਦਾਸ ਕਰਿਆ ਕਰਕੇ, ਵਾਹਿਗੁਰੂ ਸ਼ਹਾਦਤ ਵਰਗਾ ਰੁਤਬਾ ਕਿਤੇ ਤੇਰੀ ਝੋਲੀ 'ਚ ਪਾ ਦੇਵੇ। ਅਤੇ ਜਦੋਂ ਇਹ ਜਥਾ ਜਰਗ ਪਿੰਡ ਤੋਂ ਤੁਰ ਲੱਗਾ, ਬਾਪ ਕੇਰ ਸਿੰਘ ਨੇ ਅਰਦਾਸ ਕੀਤੀ ਹੈ ਕਿ ਅਸੀਂ ਜਿਹੜੇ ਨਨਕਾਣਾ ਸਾਹਿਬ ਦੇ ਮਹੰਤ ਨੇ ਹਰਿਮੰਦਰ ਉਸ ਨਨਕਾਣਾ ਸਾਹਿਬ ਨੂੰ ਆਪਣੇ ਕਲੰਕਾਂ ਦੇ ਨਾਲ ਦਾਗਦਾਰ ਕੀਤਾ, ਆਪਣੇ ਖੂਨ ਦੇ ਨਾਲ ਧੋਣ ਵਾਸਤੇ ਜਾ ਰਹੇ ਹਾਂ। ਉਸ ਵੇਲੇ ਇਹ ਬੱਚਾ ਵੀ ਤੁਰ ਪਿਆ, ਪਿੰਡ ਦੇ ਲੋਕਾਂ ਨੇ ਰੋਕਿਆ ਅਤੇ ਦਾਦੀ ਮਾਂ ਨੂੰ ਕਹਿੰਦਾ, ਦਾਦੀ ਤੂੰ ਤਾਂ ਖੁਦ ਕਿਹਾ ਸੀ ਨਾ ਕਿ ਵਾਹਿਗੁਰੂ ਤੇਰੀ ਝੋਲੀ 'ਚ ਸ਼ਹਾਦਤ ਦੀ ਦਾਤ ਪਾ ਦੇਵੇ, ਅੱਜ ਸ਼ਹੀਦੀ ਵਾਸਤੇ ਜਾ ਰਹੇ ਹਾਂ ਅਤੇ ਕਿਉਂ ਰੋਕ ਰਹੀ? ਇੱਥੇ ਫਿਰ ਇਸ ਨੂੰ ਰੋਕਿਆ ਗਿਆ ਪੰਚਕੁਲੇ ਦੇ ਸਥਾਨ 'ਤੇ ਨਨਕਾਣਾ ਸਾਹਿਬ ਦੇ ਬਾਹਰ ਬੱਚਾ ਗਿਆ। ਸਰਦਾਰ ਲਛਮਣ ਸਿੰਘ ਹੁਣਾਂ ਨੇ ਕਿਹਾ ਕਿ ਜੇ ਤੁਸੀਂ ਸਰਦਾਰ ਗੁਰਬਖਸ਼ ਸਿੰਘ ਦੀ ਕਿਤਾਬ ਨੂੰ ਪੜ੍ਹੋ। ਅਤੇ ਲਛਮਣ ਸਿੰਘ ਨੇ ਕਿਹਾ, ਹੋ ਸਕਦਾ ਹੈ ਕਿ ਅੰਦਰ ਕੋਈ ਇਵੇਂ ਦੀ ਘਟਨਾ ਨਾ ਵਾਪਰੇ, ਜੇ ਬੱਚਾ ਜਾਣਾ ਚਾਹੁੰਦਾ ਤਾਂ ਆ ਲੈਣ ਦਿਓ। ਅੰਦਰ ਗਏ, ਸੰਤੋਖ ਦਾਸ ਉਦਾਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬੀੜ ਦੇ ਉੱਪਰ ਬੈਠਾ ਸੀ, ਉਸ ਨੂੰ ਉਠਾ ਕੇ ਸਰਦਾਰ ਲਛਮਣ ਸਿੰਘ ਬੈਠ ਗਏ। ਸਿੱਖਾਂ ਨੇ ਬੈਠ ਕੇ ਆਸਾ ਦੀ ਵਾਰ ਦਾ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਥੋੜ੍ਹੇ ਚਿਰ ਬਾਅਦ ਹੀ ਆਤਮਾ ਸਿੰਘ ਲਾਹੌਰ ਦਾ ਰਾਮਗੜੀਆ ਸੀ, ਜਿਸਨੇ ਦਰਵਾਜ਼ਿਆਂ ਦੇ ਵਿੱਚ ਛੇਕ ਕੱਢੇ ਸੀ ਗੋਲੀਆਂ ਚਲਾਉਣ ਦੇ ਵਾਸਤੇ, ਬਾਅਦ ਦੇ ਵਿੱਚ ਉਹਦੀ ਮੌਤ ਕੋਟ ਦੇ ਨਾਲ ਹੋਈ ਹੈ ਬੜੇ ਬੁਰੇ ਹਾਲਾਤਾਂ ਦੇ ਵਿੱਚ। ਸਾਰੇ ਪਾਸੇ ਤੋਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਬਾਕੀ ਸਾਰਾ ਇਤਿਹਾਸਕ ਵਰਤਾਰਾ ਜਿਹੜਾ ਉਹ ਤਾਂ ਢਾਡੀ ਸਿੰਘਾਂ ਨੇ ਤੁਹਾਡੇ ਨਾਲ ਸਾਂਝਾ ਕਰ ਦੇਣਾ, ਮੈਂ ਜਿਹੜੇ ਉਹਦੇ ਕੁਛ ਪੱਖ ਨੇ ਤੁਹਾਡੇ ਨਾਲ ਸਾਂਝੀ ਕਰਾਂਗਾ। ਇਹ ਸਾਰੇ ਸਿੱਖ ਸ਼ਹੀਦ ਹੋ ਗਏ। ਇਹ ਦੋ ਗੱਲਾਂ ਬੜੀਆਂ ਅਹਿਮ ਨੇ। ਜਦੋਂ ਦਰਬਾਰ ਦੇ ਵਿੱਚ ਸਿੱਖ ਸ਼ਹੀਦ ਹੁੰਦੇ ਨੇ ਤਾਂ ਉਦੋਂ ਦੇਵਾਦਾਸ, ਲਾਲਦਾਸ, ਸੰਤੋਖ ਦਾਸ ਉਦਾਸੀ ਜਿਹੜੇ ਨੇ ਨਾ ਉਹ ਅਗਵਾਈ ਕਰ ਰਹੇ ਨੇ,
ਤੇ ਇਹ ਕਿੰਨੇ ਜ਼ਿਆਦਾ ਕਰਖਤ ਲੋਕ ਹੋਣਗੇ ਕਿ ਸ਼ਮਸ਼ੇਰ ਜਿਹੜੀ ਹੈਗੀ ਆ ਝਬਾਲੀਏ ਦੀ ਜਿਹੜੀ ਕਿਤਾਬ ਹੈ ਸ਼ਹੀਦੀ ਖੁਮਾਰੀਆਂ ਉਹਦੇ ਵੀ ਸਰਦਾਰ ਗੁਰਬਖਸ਼ ਸਿੰਘ ਲੈਂਦੇ ਆ ਕਿ ਇੱਕ ਸ਼ਹੀਦ ਪਏ ਸਿੱਖ ਦੇ ਖੂਨ ਨੂੰ ਚੱਟ ਰਿਹਾ ਸੀ ਦੇਵਾ ਦਾਸ ਉਦਾਸ ਕਿਸ ਤਰ੍ਹਾਂ ਦੀ ਵਹਿਸ਼ਤ ਵਾਲੇ ਲੋਕ ਹੋਣਗੇ ਉਹ ਅੱਖੀਂ ਡਿੱਠੇ ਹਾਲਾਤ ਲਿਖ ਰਿਹਾ ਉਹਦੇ ਵਿੱਚ ਮੌਕੇ 'ਤੇ ਸੀ ਖੈਰ ਉਹ ਕਹਿੰਦਾ ਹੈ ਕਿ ਉਦਾਸੀ ਜਿਹੜੇ ਸੀਗੇ ਇਸ ਵੱਲੋਂ ਬੜੇ ਹੈਰਾਨ ਸੀ ਮਹੰਤ ਦੇ ਗੁੰਡੇ ਕਿ ਜਿਹੜਾ ਵੀ ਸਿੱਖ ਸ਼ਹੀਦ ਹੁੰਦਾ ਇੱਕ ਬਾਰੀ ਦੇ ਅੱਗੇ ਚੁਖਿੰਡੀ ਦੇ ਅੱਗੇ ਜਾ ਕੇ ਖੜਾ ਹੁੰਦਾ ਕਹਿੰਦਾ ਹੈ ਕਿ ਸਾਰੇ ਅੰਦਰ ਕਤਲ ਕਰ ਦਿੱਤੇ ਗਏ ਪਰ ਕਹਿੰਦਾ ਜਦੋਂ ਚੁਖਿੰਡੀ ਦੇ ਲਾਗੇ ਜਾ ਕੇ ਵੇਖਿਆ ਤਾਂ ਅੰਦਰੋਂ ਆਵਾਜ਼ ਆ ਰਹੀ ਸੀ ਬਾਪੂ ਮੈਂ ਵੀ ਸ਼ਹੀਦ ਹੋਣਾ ਉਹੀ ਬੱਚਾ ਦਰਬਾਰਾ ਸਿੰਘ ਸੀ ਬੱਚੇ ਨੂੰ ਬਾਹਰ ਕੱਢਿਆ ਗਿਆ ਬਾਪ ਦੀ ਜਿੱਥੇ ਲਾਸ਼ ਪਈ ਸੀ ਕੇਰ ਸਿੰਘ ਦੀ ਉਹਦੇ ਉੱਪਰ ਰੱਖ ਕੇ ਬੱਚੇ ਨੂੰ ਟੁੱਕਿਆ ਗਿਆ ਮਿੱਟੀ ਦਾ ਤੇਲ ਪਾ ਕੇ ਸਾੜ ਦਿੱਤਾ ਗਿਆ ਲਾਸ਼ਾਂ ਤਕਰੀਬਨ ਬਹੁਤ ਸਾਰੀਆਂ ਸਾੜੀਆਂ ਗਈਆਂ ਕਾਰਨ ਇਹ ਸੀ ਕਿ ਮਿਸਟਰ ਕਿੰਗ ਨੇ ਨਾਰਾਇਣ ਦਾਸ ਨੂੰ ਇਹ ਗੱਲ ਕਹੀ ਸੀ ਕਿ ਜਿੰਨੇ ਮਰਜ਼ੀ ਕਤਲ ਕਰ ਦੇਵੀ ਲਾਸ਼ ਕੋਈ ਨਹੀਂ ਰਹਿਣ ਦੇਣੀ ਉਹਨਾਂ ਸਮਿਆਂ 'ਚ ਫੋਰੈਂਸਿਕ ਡਿਪਾਰਟਮੈਂਟ ਦਾ ਇੰਨਾ ਤਗੜਾ ਪ੍ਰਬੰਧ ਨਹੀਂ ਸੀ ਹੁੰਦਾ ਕਿ ਹੱਡੀਆਂ ਦੇ ਵਿੱਚੋਂ ਲਾਸ਼ਾਂ ਦੀ ਸ਼ਨਾਖਤ ਹੋ ਸਕੇ ਇਸੇ ਕਰਕੇ ਅਜੇ ਤੱਕ ਵੀ ਜਿਹੜੀ ਸ਼ਹਾਦਤਾਂ ਨੇ ਉਹ ਤਕਰੀਬਨ 250 ਦੇ ਕਰੀਬ ਹੋਈਆਂ ਨੇ ਅਤੇ ਸਾਨੂੰ 65-70 ਨਾਮ ਮਿਲਦੇ ਨੇ ਉਹਦਾ ਕਾਰਨ ਇਹੀ ਹੈ ਕਿ ਕੁਝ ਸਿੰਘ ਪਿੰਡਾਂ ਦੇ ਵਿੱਚ ਬਿਲਕੁਲ ਅਕਾਲੀ ਜੇ ਹੁੰਦੇ ਸੀ ਜਿਹਨਾਂ ਦਾ ਕੋਈ ਘਰ ਪਰਿਵਾਰ ਨਹੀਂ ਸੀ ਹੁੰਦਾ ਵਿਆਹ ਨਹੀਂ ਸੀ ਕਰਵਾਇਆ ਹੁੰਦਾ ਜਥਿਆਂ ਦੇ ਵਿੱਚ ਜਾਇਆ ਕਰਦੇ ਸੀ ਪਿੱਛੋਂ ਕਿਸੇ ਨੇ ਪੈਰਵਾਈ ਨਹੀਂ ਕੀਤੀ ਅਤੇ ਸਾਰੀਆਂ ਲਾਸ਼ਾਂ ਜਿਹੜੀਆਂ ਸੀ ਉਹਨਾਂ ਨੂੰ ਸਵਾਹ ਬਣਾ ਦਿੱਤਾ ਗਿਆ ਇੱਕ ਘਟਨਾ ਜਿਹੜੀ ਤੁਹਾਡੇ ਨਾਲ ਸਾਂਝੀ ਕਰਕੇ ਖਿਮਾ ਦਾ ਜਾ ਚੁੱਕਿਆ ਇਹਨਾਂ ਮਹੰਤ ਦੇ ਗੁੰਡਿਆਂ ਦੇ ਵਿੱਚ ਇੱਕ ਪਠਾਨ ਸੀ ਰਿਹਾਣਾ ਰਾਂਝੇ ਦੇ ਨਾਲ ਇੱਕ ਸੀ ਹਰੀਆ ਇਹ ਸਾਰੇ 10 ਨੰਬਰੀ ਬਦਮਾਸ਼ ਸੀ ਹਰੀਆ ਜਿਹੜਾ ਉਹਨੇ ਇੱਕ ਬਜ਼ੁਰਗ ਸਿੱਖ ਦੇ ਉੱਪਰ ਗੰਡਾਸੀ ਮਾਰੀ ਖੂਨ ਦੇ ਫਹਾਰੇ ਛੁੱਟ ਪਏ ਜ਼ਖਮੀ ਹੋ ਗਿਆ ਸਿੱਖ ਕੁਦਰਤੀ ਛਾਤੀ ਦੇ ਵਿੱਚ ਗੰਡਾਸੀ ਵੱਜੀ ਸੀ ਮੌਤ ਤਾਂ ਹੋਣੀ ਸੀ ਇਹ ਉਸਦੀ ਲਾਸ਼ ਨੂੰ ਧੂ ਕੇ ਆਵੇ ਵੱਲ ਲੈ ਕੇ ਜਾ ਰਿਹਾ ਜਿੱਧਰ ਲੱਕੜੀਆਂ ਇਕੱਠੀਆਂ ਕੀਤੀਆਂ ਨੇ ਆਵੇ ਦੇ ਵਿੱਚ ਇੱਕ ਟੋਆ ਪੁੱਟ ਕੇ ਕਿ ਵਿੱਚ ਲਾਸ਼ਾਂ ਸੁੱਟੀਆਂ ਜਾ ਜਦੋਂ ਲੈ ਕੇ ਜਾ ਰਿਹਾ ਤੇ ਉਸ ਸਰਦਾਰ ਨੇ ਪਛਾਣ ਲਿਆ ਹਰੀਏ ਨੂੰ ਹੋ ਸਕਦਾ ਪਿੰਡ ਦੇ ਲਾਗੇ ਦਾ ਹੋਵੇ ਕਹਿੰਦਾ ਹਰੀਆ ਇੱਕ ਮਿੰਟ ਰੁਕ ਜਾ ਇਹ ਥੋੜ੍ਹਾ ਸਹਿਮ ਗਿਆ ਉਹਨੇ ਪਜਾਮੇ ਵੱਲ ਹੱਥ ਕੀਤਾ ਇਹਨੇ ਸੋਚਿਆ ਕੋਈ ਕਿਤੇ ਪਸਤਾਉਣ ਹੋਣਾ ਗੋਲੀ ਨਾ ਚਲਾ ਜਾਵੇ ਕਹਿੰਦਾ ਡਰ ਨਾ ਸਾਡੇ ਲੀਡਰਾਂ ਦਾ ਹੁਕਮ ਹੈ ਕਿ ਸ਼ਾਂਤਮਈ ਤੌਰ 'ਤੇ ਰਹਿਣਾ ਮੈਂ ਤੇਰੇ 'ਤੇ ਹਮਲਾ ਨਹੀਂ ਕਰਨ ਲੱਗਾ ਮੇਰੇ ਪਜਾਮੇ ਦੇ ਵਿੱਚ ਆਹ 5 ਰੁਪਈਏ ਸੀ ਇਹ ਨਾਲ ਸੜ ਜਾਣੇ ਤੂੰ ਰੱਖ ਲਾ ਤੇਰੇ ਬੱਚਿਆਂ ਦੇ ਕੰਮ ਆ ਜਾਣਗੇ ਇਹ ਸੀ ਸਾਡੀ ਉਸ ਵੇਲੇ ਦੀ ਲੀਡਰਸ਼ਿਪ ਅਤੇ ਹੁਣ ਤਾਂ ਜਿੱਥੋਂ ਮਰਜ਼ੀ ਕਮਾਈ ਹੋਣੀ ਚਾਹੀਦੀ ਹੈ ਭਾਵੇਂ ਚਿੱਟਾ ਵੇਚਣਾ ਪਵੇ ਅਤੇ ਭਾਵੇਂ ਸ਼ਰਾਬ ਵੇਚਣੀ ਪਵੇ ਹੁਣ ਸਾਡੀ ਲੀਡਰਸ਼ਿਪ ਉਹ ਨਹੀਂ ਰਹਿ ਗਈ ਹੁਣ ਤਾਂ ਕਿਸੇ ਵੀ ਹਾਲਤ ਦੇ ਵਿੱਚ ਕਮਾਈ ਆਉਣੀ ਚਾਹੀਦੀ ਹੈ ਇਹ ਉਹ ਸੀ ਜਿਹੜੇ ਮਰਨ ਤੋਂ ਪਹਿਲਾਂ ਇਹ ਆਪਣੇ ਦੁਸ਼ਮਣ ਨੂੰ ਵੀ ਕਹਿ ਰਹੇ ਨੇ ਕਿ ਆਹ ਪੈਸੇ ਲੈ ਲਾ ਹੋ ਸਕਦਾ ਤੇਰੇ ਕੰਮ ਆ ਜਾਣ ਸਰਦਾਰ ਲਕਸ਼ਮਣ ਸਿੰਘ ਹੋਣਾ ਨੂੰ ਜੰਡ ਦੇ ਨਾਲ ਬੰਨ੍ਹ ਕੇ ਸਾੜ ਕੇ ਸ਼ਹੀਦ ਕਰ ਦਿੱਤਾ ਗਿਆ 200-250 ਦੇ ਕਰੀਬ ਇੱਕ ਦਿਨ ਦੇ ਸਿੱਖ ਸ਼ਹੀਦ ਹੋਏ 22 ਫਰਵਰੀ ਨੂੰ ਸਿੱਖ ਅੰਦਰ ਗਏ 13 ਫਰਵਰੀ ਨੂੰ ਲਾਸ਼ਾਂ ਇਕੱਠੀਆਂ ਕਰਕੇ ਇੱਕ ਡੱਬੇ ਦੇ ਵਿੱਚ ਪਾ ਕੇ ਵੱਖਰੇ ਵੱਖਰੇ ਵਿਮਾਨ ਸਜਾ ਕੇ ਉਹਨਾਂ ਦੇ ਉੱਪਰ ਇਹਨਾਂ ਅੱਧ ਸੜੀਆਂ ਲਾਸ਼ਾਂ ਦੇ ਦੁਬਾਰਾ ਸੰਸਕਾਰ ਕੀਤੇ ਗਏ ਅਤੇ ਇਹਨਾਂ ਦੇ ਵਿੱਚ ਇੱਕ ਬੀਬੀ ਤੁਰੀ ਫਿਰ ਰਹੀ ਹੈ ਉਸ ਬੀਬੀ ਦੇ ਹੱਥ ਦੇ ਵਿੱਚ ਇੱਕ ਬੱਚੇ ਦਾ ਛੋਟਾ ਜਿਹਾ ਪੈਰ ਹੈ ਅਤੇ ਕਮੀਜ਼ ਦਾ ਟੁਕੜਾ ਹੈ ਉਹ ਉਸੇ ਸਰਦਾਰ ਦਰਬਾਰਾ ਸਿੰਘ ਜਿਹੜਾ 8 ਸਾਲ ਦਾ ਸ਼ਹੀਦ ਹੋਇਆ ਸੀ ਉਹਦੀ ਦਾਦੀ ਹਰਨਾਮ ਕੌਰ ਸੀ ਅਤੇ ਆਪਣੀ ਝੋਲੀ ਦੇ ਵਿੱਚ ਆਪਣੇ ਪੋਤਰੇ ਦਾ ਸੜਿਆ ਹੋਇਆ ਪੈਰ ਪਾ ਕੇ ਸਿੱਖਾਂ ਨੂੰ ਵਿਖਾ ਰਹੀ ਹੈ ਵੇਖੋ ਮੇਰਾ ਪੋਤਰਾ ਵੀ ਸ਼ਹੀਦ ਹੋਇਆ ਸੋ ਇਹ ਇੰਨਾ ਅਹਿਮ ਘਟਨਾਕ੍ਰਮ ਸੀ ਇਤਿਹਾਸ ਦਾ ਜਿਹਦੇ ਬਹੁਤ ਦਿਸ਼ਾ ਵਿੱਚ ਚਰਿੱਤਰ ਦੀ ਸਾਨੂੰ ਲੋੜ ਹੈ ਮੈਂ ਕਹਿੰਦਾ ਕਿ ਇਹਦੇ ਉੱਪਰ ਰੰਧਾਵਾ ਸਾਹਿਬ ਵੀ ਬੈਠੇ ਨੇ ਬਹੁਤ ਵੱਡੇ ਸੈਮੀਨਾਰ ਹੋਣੇ ਚਾਹੀਦੇ ਨੇ ਸਾਡੀ ਅਕਾਲੀ ਲੀਡਰਸ਼ਿਪ ਕਿਵੇਂ ਹੋਣ ਚਾਹੀ ਇਹਦੀਆਂ ਜ਼ਿੰਮੇਵਾਰੀਆਂ ਕੀ ਸੀ ਗੁਰਦੁਆਰਾ ਪ੍ਰਬੰਧ ਕੀ ਹੁੰਦਾ ਹੈ ਮਹੰਤਾਂ ਦੀਆਂ ਕਿਹੜੀਆਂ ਘਾਟਾਂ ਕਰਕੇ ਅਸੀਂ ਉਸ ਪ੍ਰਬੰਧ ਨੂੰ ਲਿਆ ਅਤੇ ਅੱਜ ਦੀਆਂ ਜਿਹੜੀਆਂ ਇਹ ਪਖੰਡੀ ਸਾਧ ਨੇ ਉਹੀ ਅਲਾਮਤਾਂ ਫਿਰ ਸਾਡੇ ਗੁਰਦੁਆਰਿਆਂ ਦੇ ਵਿੱਚ ਲੈ ਕੇ ਆ ਰਹੇ ਨੇ ਇਹਨਾਂ ਸਾਰਿਆਂ ਨੂੰ ਬਹੁਤ ਹੀ ਵਧੀਆ ਪੱਧਰ ਦੇ ਨਾਲ ਐਨਾਲਾਈਜ਼ ਕਰਨ ਦੀ ਇਹਦੀ ਰਿਸਰਚ ਕਰਨ ਦੀ ਇਹਨੂੰ ਸਮਾਜ ਤੱਕ ਲੈ ਕੇ ਆਉਣ ਦੀ ਲੋੜ ਹੈ ਨਹੀਂ ਤਾਂ ਸਾਡੀਆਂ ਜਿਹੜੀਆਂ ਇਹ ਸੰਸਥਾਵਾਂ ਜਿਸ ਚੰਗੇ ਪ੍ਰਬੰਧ ਨੂੰ ਸਿਰਜਣ ਦੇ ਵਾਸਤੇ ਅਸੀਂ ਇਹ ਕਮੇਟੀਆਂ ਕਾਇਮ ਕੀਤੀਆਂ ਸੀ ਇਹ ਕਮੇਟੀਆਂ ਵੀ ਜੇਕਰ ਉਸੇ ਰਾਹ ਦੇ ਉੱਪਰ ਤੁਰ ਪਈਆਂ ਤਾਂ ਸਾਡਾ ਨੁਕਸਾਨ ਬਹੁਤ ਹੋਵੇਗਾ ਸੋ ਇੰਨੀਆਂ ਬੇਨਤੀਆਂ ਪ੍ਰਵਾਨ ਫਤਿਹ ਦੀ ਸਾਂਝ ਗੱਜ ਕੇ ਆਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।